Alhamdulillah Rabbil Alameen Rahman Rahim Malik Yawm Deen Iyaka Namana Iyaka اهدهن صراط المستقيم صراط الذين أنعمت عليهم غير المغضوب عليهم ولا الضالين الله هم كن وليك حجة ابن الحسن صلواتك عليهم لا أبي في أول ساعة وفي كل ساعة من ساعة الليل والنهار وليهم وحافظهم وقاعدهم وناصر وذليل وعينا حتى تسكنهم أرضك طوعا وتمتعه فيها طويلا يا رب محمد وآل محمد عجل فرج آل محمد اللهم صل على محمد وآل محمد صلوات اللہ عبادت قبول فرماوے مالک بانیان دا خرچ اخراجات لنگر نظر نیاز پوڑی وچھے اللہ قبول فرماوے جس دے حصے میں نوکری واسطے حاضر ہوئے مجاہد حسین دے مالک سفر بے خطر فرماوے مالک وسیع رزق عطا فرماوے قصیدہ سنا ہونا بس میں ایک نہ ہوئے قصیدہ پڑھ دیتا ہے قصیدہ پڑھ دیتا ہے پہلے مسجد سے ہم قصیدہ دعا تیرے رجب نو جڑا بے نیاز خالق نے جناب جبرائیل نال مشورہ کیتا ہے تیرے رجب دے بارے بلکہ انہاں کا مشورہ صلاح یا انہاں کا جڑا مالک دی طرفوں جناب جبرائیل تے حکم ہے اوہ میں قصیدے دی شکل سنا ہونا ہے نکہ بھائی بیٹھے نند آکھا منے دیں جی ایک مصرہ قصیدے دا پڑھو جا بابا بابا جبریل میں چاہتا ہوں آباد میرا گھر ہو جبریل میں چاہتا آباد میرا گھر ہو جبریل میں چاہتا آباد میرا گھر ہو جبریل میں چاہتا آباد میرا گھر جبریل میں چاہتا ہوں آباد میرا گھر سلوات پڑھو مل کے بلند آواز نال آواز وحدت آئی جبریل تبھی تک گھبرات نہیں گیا میں اللہ دا دلے
मेरा घर आबाद होए, मेरे घर च आवण लावे। जिब्रील अर्की दी मालिक तुसा फरमाए, मेरा मकान नहीं, जहान नहीं, जमान नहीं, न मैं खाना, न मैं पीना, न मैं मरदा, न मैं जीना, मुख दी गल है, न मैं वालद, न मैं औलादा, न मैं कहीं दा लगदा, न मेरा कोई लगदा है। फरमावन लग गयो, मेरा घर आबाद होए। जडन जिब्राइल बार बार आर की दी उसे लवाद माले खाइए, जिब्रील मैं चाहता हूँ, जिब्रील मैं चाहता हूँ, आबाद मेरा घर, लाहौल के घर पैदा, एक नन्ना सा दिल बारू हो, लाहौल के घर पैदा, एक नन्ना सा दिल बरा। मिल के बोलो हैदरी, लावल्द के घर पैदा, एक नन्ना सा दिल बरा, लावल्द के घर पैदा, एक लल्ला सा दिल बर। इलियास आ वनो आंदे बेटा अन चलो तो दुआ जी। बिस्मिल्लाह। जिब्रील अर की दी मालिक, तवज्जो है भाई जी। बिस्मिल्लाह। मालिक तुहाडा जो प्रोग्राम बन गए, मेरा घर आबाद होए। कंबर साहब का कसीदा पढ़िया जिंदगी सारी हाफिज मोहम्मद अली खान ने। साड़ी तुहाड़ी बोली सरक की जादन पैंदा हर कोई है, ते ठम कहंदा कोई कोई है। जिब्राइल अल्ताफ खान वाकर, जिब्राइल अर की दी मालिक थाले जो प्रोग्राम बन गए, तू सफर में मेरा घर आबाद होए। मैली मालिक पहली गल है, तेरे घर दे बूहे बंद, तवज्जो भाई, तेरे ते लगे हो तालन। दुनियादार मामूली बंदे दा घर नहीं, ते अल्लाह दा घर है। कहंदी जुरत जेड़ा तेरे घर चावे, बड़िया रुकावटन, बड़िया रुकावटन। जडन जिब्राइल बार बार अर की दी मालिक, बड़िया रुकावटन, उससे लेवा दे मालिक कहिए, कोई जो रुकावट रास्ते से हटा देना। थोड़ा जहा बोल छोड़ना, दिल आखे था मिल के बोलो हैदरी। आवाज मालिक कहिए, कोई जो रुकावट मद पे लाजम है नया दारू हो। मिलके बोलो हैदरी जी। बिस्मिल्लाह। सरदार राजी से, सरदार की आमद पे लाजम है नया दर हो। ए रिश्ते प्यार दे रिश्ते मेरा भड़ेंजा थी ना जन्दा मैं आखा मने। हूँ मैं तुम्हें कसीदा सुनाऊना है। मैं तो पहले परेशान थी कि हम भी तुसे नीवे बैठे सुन दे, मुश्किल वाला ते औखा कसीदा मैं सुनाऊना तो हूँ कसीदा मैं सुनाऊना जनाब को दस मुहर्रम दे नींदा। तवज्जो है भाई, इस वास्ते तवज्जो दी बहुत ज़्यादा ज़रूरत है। सरकार पीर जी हजरत इमाम हुसैन सदीकी साहब कसीदा वाला सुने, अल्लाह करे शाला मैं थोक समझा सका। दस मुहर्रम दे नींह दा कसीदा है। हजरत इमाम हुसैन बादशाह जड़ा करबला दी गरम जमीन ते बह के
نو لکھ دے پاس دے کے سرکار امام حسین بادشاہ جڑا عربی زبان وچ خطبہ دیتا ہے اس دا ترجمہ سرکی زبان وچ سناونا ہے. پتہ نہیں ہن کتنے بندے میری گل سمجھ سن. اللہ کرے ان شاء اللہ سارے سمجھ ونن. ترے دیاں دا تصہ حسین ہے. سارے سجن ٹر گئے, پتر ٹر گئے, مہمان ٹر گئے. نو لکھ دے پاس دیکھ کے فرمیندے بیٹھن سجانو میں کو پہچانو تو کو یاد ہو سی تھوارے نبی محمد جنہ نواسیوں کو موہر تے چہندے چہندے تھکدا نہ میں وہ حسینا ماں میں جو زخمیاں اللہ دی کائنات تے آرڈر میں حسین دا چل دے جڑا میرے تو پہلے امام حسین بادشاہ دا بزرگ ذاکر پڑھدا پیا اے انہاں دے چاچے جانا نظر حسین ارشاد انہاں دی پنچ لینے میں کون یاد آ گئے نو لکھ دے پاس دیکھ کے نا امام حسین بادشاہ فرمیندے بیٹھن گر چاہوں تو امکاؤں کے نظاروں کو بدل دوں. ہن شاہ شمس والے گلہ نہیں جو ذاکری پورے پاکستان ایو کچھ آ گئے جو کھری نہیں ڈسدی تے کھوٹی نہیں ڈسدی تے چاولاں دے تھلو بوٹی نہیں ڈسدی ٹھا پھا او شاہ نہیں سنا منی حیدری ہے بھائی جان نکا ویرون جی بسم اللہ. نو لکھ دے پاس دیکھ کے سرکار فرمیندے بیٹھن گھر چاہوں تو امکاؤں کے نظاروں کو بدل دوں, ماحول کی کشتی کے کناروں کو بدل دوں. سرکار فرمائے اجرام کے ان راہ گزاروں کو بدل دوں. اجرام چند سورج ستارے. سرکار فرمائے اجرام کے ان راہ گزاروں کو بدل دوں. سرکار فرمائے تو سکے سمجھا میں اباسی لے کو ہاتھ نہیں دے منہ دے ذاکر شدہ ڈر وندے اباسی دا مطلب ہوندا بے میرا ذاکر صاحب تر ٹکے دی توجہ ہی کو نہیں تو اپنی مرضی تے پڑ کھڑا. سرکار فرمائے بیٹھے اجرام کی راہ گزاروں کو بدل دوں. امام حسین بادشاہ فرمائے چاچا قمر تو کے سمجھا میں تسا میرے بچڑے ٹر گئے. سرکار فرمائے بہتے ہوئے دریاؤں کے دھاروں کو بدل دوں. ارشاد ارشاد میں معمور ہوں مجبور نہیں ہوں, سیدہ ہے صدف جس کا میں در سمی ہوں. سنجانو میں حسینا نو لکھ دے نو لکھ دے پاس دیکھ کے جڑا بادشاہ حسین عربی زبان خطبہ دیتا ہے اپنا تعارف کرے میں کون ہاں کتھوں دا وسدا میں کر کے سکدا. توجہ ہے امام حسین بادشاہ جڑے اپنے زبانی اختیارات رسن جس بندے لکھے اللہ اس دے درجات بلند فرماوے. سمر صاحبن ساڈے کوٹلے حاجی شاہ دے شاعر ہن انہاں لکھا ہے جی جی تے او پانچ سات سال مولا امیر کول نجف پڑھ دے رہے ہیں بہت سونا لکھا نے یا علی کرے شال میں تو سمجھا سکا. سرکار فرمائے میں چاہتا ایک پل وچ ہی تقدیر بدل دیوا میں چاہتا ایک پل وچ تقدیر بدل دیوا میں چاہتا ایک پل وچ ہی تقدیر بدل دیوا میں چاہتا ایک پل وچ سمجھ آندی بھی پریشان تو نہیں کر رہی تقدیر بدل دیوا میں چاہتا ایک پل. توجہ ہے بھائی بانیان دا حکم ہے. چلو میں کہ محبت زخمی حسین کلا رہ گئے بات نو لاکھ دے پاس دیکھ کے فرمائیں دے بیٹھن میں چاہتا ایک پل وی تقدیر بدل دیوا فرمیندے بیٹھن میں چاہتا ایک پل وچ تقدیر بدل دیوا میں چاہتا ایک پل وچ میں چاہتا ایک پل وچ تقدیر بدل دیوا میں چاہتا ایک پل وچ تقدیر بدل دیوا قدرت دی ہو پردہ میں قدرت دی تحریر بدل دیوا مل کے بول حیدری.
ਬਿਸਮਿਲਾ ਸਾਹਿਬ ਥੋੜ੍ਹਾ ਜਿਹਾ ਅਗਰ ਹੈ ਵੀ ਹੋ ਸਕਦਾ ਤਾਂ ਬਿਆਹ ਮੌਲਾ ਦੇ ਸਦਕੇ ਬਾਦਸ਼ਾਹ ਹੁਸੈਨ ਕੇ ਫਰਮਾਇ ਫਰਦਾ ਹਾਂ ਮੈਂ ਕੁਦਰਤ ਦੀ ਤਹਰੀਰ ਬਦਲ ਦੇਵਾਂ ਸਾਹਮਣੇ ਬੈਠਣ ਮੇਰੇ ਬਜ਼ੁਰਗ ਜਿਹਨਾਂ ਮੇਰੇ ਬਾਅਦ ਪੜ੍ਹਨਾ ਹੈ ਅਤੇ ਜਿਤ ਬਿਸਮਿਲਾ ਸਿੰਘ ਇਮਾਮ ਹੁਸੈਨ ਦੇ ਅਦਾਦਾਰ ਬੈਠੇ ਹੋ 14 ਦਾ ਦਵਾਰਾਂ ਸਰਕਾਰ ਦੇ ਅਲਮ ਦੀ ਕਸਮ ਐਸੇ ਲਫ਼ਜ਼ ਸਨ ਜਿਤ ਯਾਦ ਅਸੀਂ ਹਾਂ ਠਰ ਵੈਸੇ ਇਮਾਮ ਹੁਸੈਨ ਬਾਦਸ਼ਾਹ ਫਰਮਾਇ ਫਰਦਾ ਹਾਂ ਓਏ ਕੰਠੇ ਵਾਲਾ ਮੈਰੋ ਡੇ ਇਹਦੇ ਕਹਿ ਕੁੜੇ ਤੇ ਨਿਆਦ ਆਖੇ ਤਾਂ ਤੈਕ ਚਾਹ ਦੇਵਾਂ ਇਮਾਮ ਹੁਸੈਨ ਬਾਦਸ਼ਾਹ ਫਰਮਾਇ ਫਰਦਾ ਹਾਂ ਸਾਡੀ ਤੁਹਾਡੀ ਬੋਲੀ ਹੈ ਫਰਦਾ ਹਾਂ ਮੈਂ ਕੁਦਰਤ ਦੀ ਤਹਰੀਰ ਇਹ ਲਿਖਿਆ ਹੋਇਆ ਹੁਣ ਜ਼ਾਕਰ ਗਰੀਬ ਦਾ ਆਪਣਾ ਨਸੀਬ ਜਿਰਲੇ ਪੜ੍ਹੇ ਤੁਸਾਂ ਦਿਓ ਸਭ ਕੁਛ ਸਮਝਾ ਕੇ ਪੜ੍ਹੋ ਇਮਾਮ ਹੁਸੈਨ ਬਾਦਸ਼ਾਹ ਫਰਮਾਇ ਹੱਥੋਂ ਕੋਈ ਯਾਦ ਹੋ ਸੀ ਮੇਰਾ ਬਚਪਨ ਹਾ ਮੇਰੇ ਨਾਨੇ ਦੇ ਦਰਬਾਰ ਵਿੱਚ ਇੱਕ ਸਵਾਲ ਹੀ ਗਿਆ ਹੈ ਤਿਆਕਸ ਨਬੀਆਂ ਦੇ ਨਬੀਨ ਲੋਹੇ ਮਹਿਫੂਜ਼ ਦਾ ਮੁਤਾਲਿਆ ਕਰ ਮੇਰੇ ਨਸੀਬ ਵਿੱਚ ਔਲਾਦ ਹੈ ਜਾਂ ਕੋਈ ਨਾ ਪਤਾ ਨਹੀਂ ਕਿਤਨੇ ਬੰਦੇ ਸਮਝ ਸਨ ਅਤੇ ਕਿਤਨੇ ਦੂਰ ਰਹਿ ਵੈਸਨ ਬਿਸਮਿਲਾ ਮੇਰੇ ਨਾਨੇ ਕੋ ਆਖਾ ਤੇਰੇ ਨਸੀਬ ਵਿੱਚ ਔਲਾਦ ਕੋਈ ਨਹੀਂ ਤੁਹਾਡਾ ਆਖਾ ਮੰਨੇ ਰੋਂਦਾ ਵੱਲਾ ਆਈ ਗੱਲੀ 'ਚ ਮੈਂ ਕੋ ਮਿਲਾ ਆਈ ਭਾਵੇਂ ਜੋ ਮੇਰਾ ਬਚਪਨ ਆਈ ਮੈਂ ਹੁਸੈਨ ਕੋ ਦਾ ਰੋਵਣ ਚੰਗਾ ਨਾ ਲੱਗਾ ਮੈਂ ਹੁਸੈਨ ਕੋ ਬਚਪਨੇ ਦੇ ਵਿੱਚ ਹਿੱਕ ਦੇ ਬਦਲੇ 7 ਬੱਚੜੇ ਖਿੰਨ ਦਿੱਤੇ ਹਨ ਹੁਣ ਸਮਝ ਆ ਗਈ ਫਰਦਾ ਹਾਂ ਮੈਂ ਕੁਦਰਤ ਦੀ ਤਹਰੀਰ ਸਿਰ ਹਲਾਓ ਚਾਹ ਬੜੀ ਮਿਹਰਬਾਨੀ ਸਰਕਾਰ ਫਰਮਾਇ ਸੁਣਾਣੋ ਇਸ ਕਸੀਦੇ ਤੇ ਦਾਦ ਦੇ ਕੋਲ ਤਵੱਜੋ ਦੀ ਜ਼ਿਆਦਾ ਜ਼ਰੂਰਤ ਮਤਲਬ ਹੈ ਸਰਕਾਰ ਫਰਮਾਇ ਪਹਿਚਾਣੋ ਮੈਂ ਹੁਸੈਨ ਹਾਂ ਮੈਂ ਜ਼ਖਮੀ ਹਾਂ ਮੈਂ ਤੱਸਾਂ ਸੁਣਾਣੋ ਵਾਤੀ ਅੱਲਾਹ ਦੀ ਕਾਇਨਾਤ ਤੇ ਹਕੂਮਤ ਮੈਂ ਹੁਸੈਨ ਦੀ ਏ ਸਰਕਾਰ ਫਰਮਾਇ ਅਗਰ ਮੈਂ ਹੁਸੈਨ ਇਰਾਦਾ ਕਰਾਂ ਰੂਹ ਜ਼ਮੀਨ ਤੇ ਜਿਹੜੀ ਜਿਹੜੀ ਚੀਜ਼ ਹੈ ਹੁਸੈਨ ਇਹਨਾਂ ਦੀਆਂ ਜਿਨਸਾਂ ਤਬਦੀਲ ਕਰ ਦੇਵੇ ਜਾ ਕੇ ਭਾਈ ਪਿਛਲੇ ਭਾਈ ਦੋ ਲਫ਼ਜ਼ ਆਸਨ ਔਖੇ ਹੁਣ ਜ਼ਾਕਰੀ ਸੌਖੇ ਆ ਗਏ ਤੇ ਸੁਣਨ ਵਾਲੇ ਮੁੱਖ ਦੇ ਵਾਲੇ ਨਾਰਾਜ਼ ਨਾ ਥੀ ਵਾਏ ਇੱਕ ਲਫ਼ਜ਼ ਆਸੀ ਅਸਫ ਅਲਿਫ ਸੀਨ ਪੇ ਕਿਹੜਾ ਲਫ਼ਜ਼ ਅਲਿਫ ਸੀਨ ਪੇ ਅਸਫ ਅਸਫ ਕਹਿ ਕੁਆਦਨ ਘੋੜੇ ਕੋ ਸਮਝ ਆਵੇ ਸੀ ਕਹਿ ਕੋ ਫਾਰਸੀ ਜ਼ੁਬਾਨ ਦਾ ਲਫ਼ਜ਼ ਅਸਫ ਕਹਿ ਕੁਆਦਨ ਬੋਲੋ ਚਾ ਘੋੜੇ ਕੋ ਦੂਸਰਾ ਲਫ਼ਜ਼ ਆਸੀ ਅਸਦ ਅਲਿਫ ਸੀਨ ਦਾਲ ਇਹ ਸ਼ੇਰ ਤੀਸਰਾ ਲਫ਼ਜ਼ ਆਸੀ ਸ਼ੁੱਤਰ ਸ਼ੁੱਤਰ ਆਦਨ ਉੱਠ ਕੋ ਹੁਣ ਸ਼ੇਰ ਸਮਝ ਨਾ ਆਵੇ ਤਾਂ ਤੁਹਾਡਾ ਆਪਣਾ ਨਸੀਬ ਸਰਕਾਰ ਫਰਮਾਇ ਸੁਣਾਣੋ ਮੈਂ ਹੁਸੈਨ ਹਾਂ 9 ਲੱਖ ਦੇ ਬਾਅਦ ਆਪਣੀ ਟੇਕ ਤੇ ਬਾਅਦ ਤੇ ਸ਼ੇਰ ਕਾਇਨਾਤ ਦਿਖੀ ਮੈਂ ਦੱਸਣ ਮੇਰਾ ਚੰਦ 9 ਲੱਖ ਦੇ ਬਾਅਦ ਸਦੇ ਕੇ ਫਰਮਾਉਂਦੇ ਬੈਠਣ ਆਖਾਂ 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 ਤੋਂ ਮੁਰਾਦ ਇਰਾਦਾ ਕਰਾਂ ਆਖਾਂ ਆਖਾਂ ਦਰਿਆ ਅੱਗ ਬਣ ਜਾ ਹੋਏ ਤੁਸੀਂ ਜੀ ਬਿਸਮਿਲਾ ਸਰਕਾਰ ਫਰਮਾਇ ਆਖਾਂ ਅਖੀਲ ਜਿਵੇਂ ਬਾਦਸ਼ਾਹ ਫਰਮਾਇ ਆਖਾਂ ਦਰਿਆ ਤੁਸੀਂ ਕੀ ਸਮਝਿਆ ਮੈਂ ਜੋ ਤੱਸਾਂ ਮੇਰੇ ਸਾਰੇ ਸੱਜਣ ਤੱਸੇ ਟੁਰ ਗਏ ਅੱਲਾਹ ਦੀ ਕਾਇਨਾਤ ਤੇ ਆਰਡਰ ਮੈਂ ਹੁਸੈਨ ਦਾ ਚੱਲਦਾ ਜਿਤਨੇ ਤਾਈਂ ਹਾਂ ਹਕੂਮਤ ਮੈਂ ਹੁਸੈਨ ਦੀ ਏ ਸਰਕਾਰ ਫਰਮਾਇ ਆਖਾਂ ਇਰਾਦਾ ਕਰਾਂ ਆਖਾਂ ਨਿੱਕਾ ਮੇਰੋਂ ਆਖਾਂ ਦਰਿਆ ਅੱਗ ਬਣ ਜਾਵੇ ਪਾਣੀ ਖਿਜ਼ਰ ਨਬੀ ਪਹੁੰਚਾਵੇ ਹੁਣ ਸਮਝ ਹੈਦਰੀ ਇਮਾਮ ਹੁਸੈਨ ਗਵਾਹ ਹੈ ਜਿਹੜੀ ਜ਼ਾਕਰੀ ਜਨਾਬ ਦੇ ਸਾਹਮਣੇ ਜੀ ਬਿਸਮਿਲਾ ਜਿਹੜਾ ਮੁਹੱਬਤ ਜਨਾਬ ਦੇ ਸਾਹਮਣੇ ਪੇਸ਼ ਕਰ ਰਿਹਾ ਇਸ ਵਿੱਚ ਕੋਈ ਬਨਾਵਟ ਨਹੀਂ ਆਖਾਂ ਦਰਿਆ ਅੱਗ ਬਣ ਜਾਵੇ ਪਾਣੀ ਖਿਜ਼ਰ ਨਬੀ ਪਹੁੰਚਾਵੇ 9 ਲੱਖ ਦੇ ਪਾਸੇ ਦੇਖ ਕੇ ਬਾਦਸ਼ਾਹ ਹੁਸੈਨ ਪੁੱਤਰਾਂ ਭਰਾਵਾਂ ਦੇ ਕਾਤਲਾਂ ਦੇ ਪਾਸੇ ਦੇਖ ਕੇ ਸਰ ਬੁਲੰਦ ਕਰਕੇ ਫਰਮਾਉਂਦੇ ਬੈਠੇ ਤਵੱਜੋ ਹੈ ਭਾਈ ਸਰ ਬੁਲੰਦ ਕਰਕੇ ਫਰਮਾਉਂਦੇ ਬੈਠੇ ਸਮਝਾਇਆ ਤਾਂ ਬਹੁ ਵੱਤੀ ਥੋੜ੍ਹੇ ਬੰਦੇ ਪਿੱਛੇ ਰਹਿ ਗਏ
امام حسین بادشاہ فرمائے اسپاں کو اسد جوڑا شتراں کو کرا ہاتھی اسپاں اسپ گھوڑے دس گیا نا سر تلاؤ چاہ میرا خیال ہے تو آؤ کھچ گات لیتا ہے میں ہے بسم اللہ کا اسپاں کو اسد جوڑا شتراں کو کرا ہاتھی جڑے تارے سواری والے اسپن گھوڑے حسین چاہے تو یہ پل شیر بن کے ولا تھا کو کھا ونجن جاگے بھائی دوسرا لفظ شتراں کو کرا ہاتھی جڑے شتر ان اٹھن حسین چاہے یہ پل ہاتھی بنے نا اپنے پیر لتاڑ لتاڑ تھا کو مار چھوڑن سرکار فرمائے اسپاں کو اسد جوڑا شتراں کو کرا ہاتھی اسپاں کو اسد جوڑا ہن تے سمجھ آوے سی شکل دے وچ ناگا دی شک سچ جی کل تیر بدل دے وا ہاتھ بلند کر کے بول حیدری علی مولا سارے بولو یا علی امام حسین دی قسم ہے کائنات دی قیمت دے شیر جڑا تھل نظر کیتا ہے بادشاہ حسین فرمائے اسپاں کو اسد جوڑا شتراں کو کرا ہاتھی بادشاہ حسین فرمائے بندر بھی بنا سکدا تیری فوج دے کل ساتھی ہاں بادشاہ حسین فرمائے جتنے تیرے فوجی ہیں تیرے مونس دم ساز مددگار ہیں حسین ارادہ کرے تو یہ سارے پالے بھولوں بڑے بیٹھے ہوئے نانگاں دی شکل دے وچ کل تیر بدل دے ماں جتنے تیر ہیں جو انہوں نے کمان ہیں حسین چاہے تو مشکی نانگ بڑھ کے تھا کو کھا ونجے جی بسم اللہ پر بچے جیون آباد رہو جی بسم اللہ بس دو شعر نہیں ایک کو شعر پڑھ کے دے نوکری تمام جو منظوری دا دسن ہے میں تو حکم ہے 40-45 منٹ اس تو ہی تھوڑا ٹائم بچاؤں 40 منٹ تے بادشاہ حسین فرمائے وقت کرا زندگی باقی تروجا شعر بات پڑھ سوں امام حسین بادشاہ فرمائے تہاڈا اپنا نصیب تو سمجھ سنجاتا نہیں تو سمارے پتر مارن تو سمارے مہمان مارن تو سا اتنے نہیں سوچا دیکھو تا ہاں جڑے لڑنا دیں انہوں نے کو دھیاں نال ہو دیں کیا بات ہے بھائی احرام جی بسم اللہ کرا بسم اللہ کرا جی بسم اللہ کرا بسم اللہ کرا انہوں نے کو بھی جی کیا بات ہے چھوٹے بچے ہی رو پہن مجلس حسین دی توجہ دینا ہے جی بسم اللہ کرا سرکار فرمائے اتنا تو سوچوا دیکھو تا ہاں میں کو لڑنا ہے ہم جڑے لڑن آدھے انہوں نے کو دھیاں نال ہو دیں تو سمجھے بہو نقصان کیتا ہے بسم اللہ کرا تو سمجھے پتر مارن تو سمجھے مہمان مارن تو آرے بچڑے جیون جی بسم اللہ کرا 9 لاکھ دے پاس ہے سرکار دے کے فرمندے بیٹھے نہ مارو کیا کھس نہ مارو نہ مارو بادشاہ حسین جو منت کیتی آکھس نہ مارو انہیں حیا کیتا ہے بولو چا مولا دا واسطہ وے رو نہیں اس گل نال غرض نہیں تو سارے روز سو میری گل بن سی میری نوکری پوری ہو ونے میں اپنے لفظ سمجھا سکا کہ فرمایا سا کس نہ مارو حسین جو بار بار آکھے نہ مارو انہاں دا حق کا حسین کو چاچا جی نہ مارے نا حیا کیتا نے یا علی دی قسم نہیں ملنگ دی وے جکل تیر آؤں تیر مارے ہائے کر چھوڑے جکل پتھر آؤں پتھر مارے جی بسم اللہ جکل نیزہ آؤں نیزہ مارے اے عباس دے علم تے میرے ہاتھ تھے دربار سخی دا اس وجہ کل نہیں میرے تباوت قبلہ میرے واجب الاحترام محمد عباس قمی صاحب موجود ہیں میرے سامنے میں 14 دا زوار ہاں انہاں 14 دی قسم ہے اس وجہ کل نہیں پیر جی حافظ محمد علی خان میرا پیو ہوئی 14 دی قسم اس وجہ کل نہیں جڑے ادب دے لفظ ذاکری دے دنیا دی نا چاچا لوگ مر گئے نہیں حافظ محمد علی خان پڑھدا ہوندا 9 لاکھ دے وچ ایک آواز آندی ہے ہر کوئی آدھا مارو
ਮਮਨ ਅਲੀ ਖਾਨ ਪੜ੍ਹਦਾ ਹੁੰਦਾ ਸੀ, ਹਰ ਕੋਈ ਆਦਾ ਮਾਰੋ ਇਕੱਲੀ ਭੈਣ ਹੈ ਜਿਹੜੀ ਖਯਾਮ ਦੇ ਬੂਹੇ ਤੇ ਸਰ ਤੇ ਕੁਰਾਨ ਰੱਖ ਕੇ ਆਦੀ, ਅੱਲਾ ਦੇ ਨਾਂ ਤੇ ਨਾ ਮਾਰੋ, ਇਹ ਡਾਢਾ ਜ਼ਖਮੀ ਹੈ, ਜਿਹੜੀ ਹਾਲਤ ਹੈ ਥੋੜ੍ਹੀ ਦੇਰ ਬਾਅਦ ਆਪੇ ਮਰ ਵਸੀ। ਕਿਉਂ ਭਾਈ ਥੱਕੇ ਬੈਠੇ ਹੋ ਜੀ? ਬਿਸਮਿਲਾ ਜੀ, ਬਿਸਮਿਲਾ ਬਿਸਮਿਲਾ ਕਰੋ, ਹਰ ਕੋਈ ਆਦਾ ਮਾਰੋ, ਇਕੱਲੀ ਭੈਣ ਹੈ ਜਿਹੜੀ ਆਦੀ ਅੱਲਾ ਦੇ ਨਾਂ ਤੇ ਨਾ ਮਾਰੋ, ਡਾਢਾ ਜ਼ਖਮੀ ਹੈ ਥੋੜ੍ਹੀ ਦੇਰ ਬਾਅਦ ਆਪੇ ਟੁਰ ਵੈਸੀ, ਤੁਹਾਡੇ ਬੱਚੜੇ ਜੀਵਨ ਅੱਲਾ ਇਬਾਦਤ ਕਬੂਲ ਫਰਮਾਵੇ। ਦੋ ਨਫਸਿਆਤੀ ਗੱਲਾਂ, ਜਿਹੜਾ ਹੱਦ ਤੋਂ ਜ਼ਿਆਦਾ ਜ਼ਖਮੀ ਹੋਵੇ ਸਦੀਕ ਸਾਹਿਬ ਉਹ ਪਿਆਸ ਬਹੁਣ ਲੱਗਦੀ ਹੈ, ਰੋਵੋ ਨਹੀਂ, ਮੈਰੋ ਦੇਖੋ ਮੈਂ ਤੁਹਾਡੇ ਕੋਲ ਹੱਥ ਵਧੀ ਖੜਾ, ਬੋਲੋ ਚਾ, ਜਿਹੜਾ ਜ਼ਖਮੀ ਹੋਵੇ ਜ਼ੰਜੀਰ ਚਲੈਂਦੇ ਹੋ ਮਾਤਮੀ ਬੈਠੇ ਹੋ, ਇਵੇਂ ਗੱਲ ਹੈ, ਜਿਹੜਾ ਜ਼ਖਮ ਲੱਗੇ ਨਾ ਉਸ ਵੇਲੇ ਪਿਆਸ ਲੱਗਦੀ ਹੈ, ਇਵੇਂ ਗੱਲ ਹੈ, ਜਿਹੜਾ ਜ਼ਖਮੀ ਹੋਵੇ ਉਹ ਕੋ ਪਿਆਸ ਬਹੁ ਲੱਗਦੀ ਹੈ, ਅੱਲਾ ਦੀ ਕਸਮ ਹੈ ਜਿਹੜਾ ਤੱਸਾ ਹੋਵੇ ਉਹ ਕੋ ਧੁੱਪ ਬਹੁ ਲੱਗਦੀ ਹੈ। ਹੈ ਕਰ ਛੋੜੀ ਕਰ, ਜ਼ਖਮੀ ਇਹਦਾ ਸਜੇ ਦੀ ਹਵਾ ਉਹ ਖੱਬੇ ਲੰਘ ਵੈਂਦੀ ਹੈ ਜੀ, ਬਿਸਮਿਲਾ ਕਰਾਂ। ਦੂਸਰੀ ਨਫਸਿਆਤੀ ਗੱਲ, ਤੁਹਾਡੇ ਬੱਚੇ ਜੀਵਨ ਜੀ ਬਿਸਮਿਲਾ ਕਰਾਂ, ਨੌਕਰੀ ਤਮਾਮ ਹੋ ਗਈ, ਚਲੋ ਬਹੁਤ ਮੁਖਤਸਰ ਕਰਕੇ, ਤੁਹਾਡੇ 'ਚੋਂ ਕਿਤਨੇ ਬੰਦੇ ਇਮਾਮ ਹੁਸੈਨ ਦੇ ਦਰਬਾਰ ਬੈਠੇ, ਇਹ ਜਿਹੜਾ ਲਫ਼ਜ਼ ਸੁਣਦੇ ਆਉਂਦੇ ਨਾ, ਮਾਂ ਦੀ ਝੋਲੀ ਕੋਲੋਂ ਜਿੱਤ ਲੱਥ ਹੈ ਉਤ ਕੁੱਠਾ ਨਹੀਂ, ਨਿੱਕਾ ਮੇਰਾ ਪੁੱਤਰ ਮੈਰੋ ਦੇਖੇ ਕੇ ਪੜਾ ਸੁਣਦੇ ਹੋ, ਜਿੱਤ ਲੱਥ ਹੈ ਉਤ ਕੁੱਠਾ ਨਹੀਂ, ਜਿੱਤ ਕੁੱਠਾ ਹੈ ਉਹ ਦਫ਼ਨ ਨਹੀਂ। ਜਿਹੜੇ ਇਮਾਮ ਹੁਸੈਨ ਦੇ ਦਰਬਾਰ ਬੈਠੇ ਹੋ ਹੱਥ ਖੜਾ ਕਰੋ, ਮੈਂ ਤੁਹਾਡੀ ਜ਼ਿਆਰਤ ਕਰਾਂ ਕਰਬਲਾ ਦੇ ਦਰਬਾਰ। ਮਾਸ਼ਾਅੱਲਾ ਮਾਸ਼ਾਅੱਲਾ, ਅਕਸਰ ਇਮਾਮ ਹੁਸੈਨ ਦੇ ਦਰਬਾਰ ਹਨ, ਕਿਆ ਬਾਤ ਹੈ ਭਾਈ, ਜਿਹੜੇ ਨਿਵੇ ਗਏ ਝੋਲੀ ਵਧਾਓ ਚਾ, ਤੁਹਾਡੇ ਕਿਤੇ ਆਪਣੇ ਕਿਤੇ ਦੁਆ ਮੰਗਾ ਚਾ, ਸਾਰੇ ਝੋਲੀ ਵਧਾਓ, ਜਿਹੜੇ ਬੈਠੇ ਹੋ ਜਾਂ ਜਿਹੜੇ ਖੜ੍ਹੇ ਹੋ ਜਾਂ ਜਿਹੜੇ ਤੁਸੀਂ ਦੀਵਾਰ ਨਾਲ ਬੈਠੋ, ਤੁਸੀਂ ਝੋਲੀ ਵਧਾਓ ਚਾ, ਤੁਹਾਡੇ ਕਿਤੇ ਦੁਆ ਮੰਗਾ। ਅੱਲਾ ਹੁਸੈਨ ਦੀ ਆਖਰੀ ਨਮਾਜ਼ ਦੇ ਸਦਕੇ, ਸ਼ਾਮ ਵਾਲੀ ਸੈਣ ਦੀ ਤਨਹਾਈ ਦੇ ਸਦਕੇ, ਊਂ ਸੈਣ ਦੇ ਸਦਕੇ, ਜਿਹੜੀ ਗਰੀਬਾਂ ਵਾਲੇ ਕਬਰਿਸਤਾਨ 'ਚ ਇਕੱਲੀ ਸਮ ਪਈ ਹੈ, ਅੱਲਾ ਹਰ ਅਦਾਦਾਰ ਕੋ ਇਮਾਮ ਹੁਸੈਨ ਦੀ ਜ਼ਿਆਰਤ ਤੋਂ ਮੁਸ਼ਰਫ ਫਰਮਾਵੇ। ਜਿਹੜੇ ਇਮਾਮ ਹੁਸੈਨ ਦੇ ਦਰਬਾਰ ਬੈਠੇ ਹੋ, ਮੇਰੀ ਗੱਲ ਦੀ ਗਵਾਹੀ ਦਿਵਾਏ, ਨਹਿਰੇ ਅਲ ਕਮਾਂ ਦਾ ਕਿਨਾਰਾ ਜਿੱਥਾ ਭੱਜਦੇ ਘੋੜੇ ਵਿਵੀਨ ਤੋਂ ਲੱਥਾ ਹੈ। ਕਰ ਛੋੜੀ ਕਰ, ਉਸੇ ਜਗ੍ਹਾ 'ਤੇ ਮਸਜਿਦ ਇਮਾਮ ਜ਼ਮਾਨਾ, ਤ੍ਰੈ ਦਫ਼ਾ ਇਮਾਮ ਹੁਸੈਨ ਦਾ ਦਰਬਾਰਾ ਅਦਾਦਾਰਾ, ਮੈਂ ਕੁਮਾਫ ਕਰਾਏ, ਅੱਧਾ ਮੀਲ ਸਫ਼ਰ ਜ਼ਿੰਦਗੀ ਵੀ ਅਕਬਰ ਦੇ ਗਰੀਬ ਬਾਬੇ ਅਰਕਾਂ ਅਤੇ ਜ਼ਾਨੂਆਂ ਦੇ ਭਾਰਤ ਆਏ ਕਿ ਹੁਸੈਨ ਹੀ ਟੁਰਿਆ, ਜਦੋਂ ਟੁਰਿਆ ਨਾ ਦੁਸ਼ਮਣ ਵਿਹੜੇ ਨਾ ਆਖੇ ਨਾ ਹੁਸੈਨ ਤੁਹਾਡਾ ਰੀਹਾ ਕੋਈ ਨਹੀਂ, ਇਹਦਾ ਔਖੇ ਚੱਲ ਕੇ ਅਰਕਾਂ ਅਤੇ ਜ਼ਾਨੂਆਂ ਦੇ ਬਾਹਰ ਟੁਰ ਕੇ ਖਯਾਮ ਦੋ ਵਹਿੰਦਾ ਪਏ, ਜ਼ਿੰਦਗੀ ਨਾਲ ਲਾਲਾਚੀ ਹੋਵੇ ਅਦਾਦਾਰ ਤਾਂ ਰੋਵੇ ਨਹੀਂ, ਹੋ ਨਹੀਂ ਸਕਦਾ। ਉਸ ਵੇਲੇ ਹੁਸੈਨ ਚਲਦੀ ਜਾ ਤੇ ਰੁਕਿਆ, ਇਹਨਾਂ ਦਾ ਦੇਖਿਆ ਕਿ ਹਯਾ ਕਰੋ, ਜ਼ਿੰਦਗੀ ਨਾਲ ਲਾਲਚ ਨਹੀਂ, ਮੇਰਾ ਭੇਣੀ ਨਾਲ ਬਹੁ ਪਿਆਰ ਹੈ, ਮੇਰੀ ਭੇਣ ਆਈ ਖੜੀ ਹੈ ਦਰਵਾਜ਼ੇ 'ਤੇ, ਮੈਂ ਆਖਰੀ ਵਾਰ ਇਸੇ ਦੀ ਭੇਣ ਆਲੀਆ ਕੋ ਮਿਲਣ ਪਿਆ ਵਹਿੰਦਾ। ਕਿਆ ਬਾਤ ਹੈ ਭਾਈ, ਕਿਆ ਬਾਤ ਹੈ ਭਾਈ, ਕਿਆ ਬਾਤ ਹੈ ਭਾਈ, ਤੁਹਾਡੇ ਬੱਚੇ ਜਿਵੇਂ ਬਿਸਮਿਲਾ ਕਰੋ। ਦੂਸਰਾ ਲਫ਼ਜ਼ ਜਿੱਥ ਕੁੱਠੇ ਉਹ ਦਫ਼ਨ ਨਹੀਂ, ਜਿੱਥੇ ਇਮਾਮ ਦੀ ਜ਼ਰੀਏ ਨਾ ਮੌਲਾ ਦੇ ਦਵਾਰਾ ਉਹ ਗਵਾਹੀ ਦਿਵਾਏ, ਨਜ਼ਦੀਕ ਹੀ ਹੈ ਮੌਲਾ ਦੀ ਮਖਤਲ। ਮੈਂ ਦੇਖੇ ਭਾਈ 17 ਕਦਮਾਂ ਦੀ ਵਿੱਥੇ ਹੋਵੇ ਅਦਾਦਾਰ, ਅਗਲੇ ਲਫ਼ਜ਼ 'ਤੇ ਜਿਹੜੇ ਸੈਯਦ ਬੈਠੇ ਮੈਂ ਮਾਫ਼ ਕਰ ਛੜਾਏ। ਮੇਰੇ ਦੇਖੋ ਮੈਂ ਪਹਿਲੇ ਤੁਹਾਡੇ ਕੋਲ ਹੱਥ ਬਧੀ ਖੜਾ, ਬਿਸਮਿਲਾ ਕਰਾਂ, ਸਰ ਚਾਹ ਤੇ ਮੈਰੋ ਦੇਖ। ਦੂਸਰਾ ਲਫ਼ਜ਼ ਜਿੱਥ ਕੁੱਠੇ ਉਹ ਦਫ਼ਨ ਨਹੀਂ, ਹੁਸੈਨ ਦੀ ਜ਼ਰੀ ਔਰ ਮਜ਼ਲੂਮ ਦੀ ਮਖਤਲ, ਇਹ ਹੀ ਵੇ 17 ਕਦਮਾਂ ਦੀ ਵਿੱਥ। ਮੈਂ ਮਾਫ਼ ਕਰਾਏ, ਮੈਂ ਦੱਸਾਵਾਂ 17 ਕਦਮਾਂ ਦਾ ਸਫ਼ਰ ਹੁਸੈਨ ਕਿਹੜੇ ਲੈ ਤੈਅ ਕੀਤਾ ਚਾਚਾ, ਅੱਲਾ ਜਾਣਦਾ 17 ਕਦਮਾਂ ਦਾ ਸਫ਼ਰ ਅਕਬਰ ਦੇ ਗਰੀਬ ਬਾਬੇ ਬਗੈਰ ਸਰ ਦੇ ਤੈਅ ਕੀਤਾ। ਉਸ ਵੇਲੇ ਕੀਤਾ ਜਲੇ ਢਲੀ ਰਾਤ ਤੋਂ ਬਾਅਦ ਮਾਂ ਸਾਹਮਣੇ ਆ ਖੜੀ ਹੈ ਨਾ, ਤੇ ਬੀਬੀ ਬਾਈ ਵਧਾ ਕੇ ਹੁਸੈਨ ਜਾਗ ਮਾਂ ਉਧਾਰ ਗਿਣਨ ਆਈ। ਕੁਰਲਾਣਾ ਕਰ ਗਰੀਬਾਂ ਦੇ ਗਮ ਵਿੱਚ, ਮੁਮਕਿਨ ਅੱਖਾਂ ਕੱਲ੍ਹ ਦਾ ਸੂਰਜ ਨਾ ਦੇਖੇਨ, ਗੁਨਾਹ ਕਬੀਰਾ ਸਾਹਿਬ। ਬਿਸਮਿਲਾ ਭਾਈ, ਥੋੜ੍ਹਾ ਜਿਹਾ ਵਿਆਹ ਹੋ ਸਕਦਾ ਤਾਂ ਨਿਆਜ਼ ਹੁਸੈਨ ਚੁੱਚਾ ਕਰ ਦੇ ਜੀ, ਬਿਸਮਿਲਾ ਕਰਾ, ਬਿਸਮਿਲਾ। 17 ਕਦਮਾਂ ਦਾ ਸਫ਼ਰ ਹੁਸੈਨ ਬਗੈਰ ਸਰ ਦਿੱਤਾ ਕੀਤਾ। ਭਾਈ ਜਾਨ ਬਹੁ ਠੀਕ ਹੈ, ਬਹੁ ਸਾਰੇ ਕਾਤਲ ਹਨ, ਆਖਰੀ ਕਮੀਨ ਸ਼ਿਮਰ ਹੈ, ਲਾਨਤ ਕਰ ਛੋੜੋ ਸਾਰੇ, ਸਾਰੇ ਬੋਲ ਕੇ ਲਾਨਤ ਕਰੋ ਜਿਹੜੇ ਖੜ੍ਹੇ ਹੋ ਜਾਂ ਜਿਹੜੇ ਬੈਠੇ ਹੋ। ਸ਼ਿਮਰ ਤੇ ਲਾਨਤ ਹੋਵੇ ਸ਼ਰਾਬ ਦੇ ਨਸ਼ੇ 'ਚ ਬਦਮਸਤ, ਆਪਣੇ ਖੰਜਰ ਕੋ ਆਪਣੇ ਉਂਗਲ 'ਤੇ ਚੱਕਰ ਆਉਂਦਾ ਰਹਿੰਦਾ। ਬਿਲਕੁਲ ਠੀਕ ਹੈ, ਦਰਜਾਤ ਬੁਲੰਦ ਹੋਵੇ ਮੇਰੇ ਬਾਬੇ ਦੇ, ਨਿੱਕਾ ਮਨ ਚੰਨ ਹੱਥ ਖੋਲ ਬਾਵੇਂ, ਮੁਹੰਮਦ ਅਲੀ ਖਾਨ ਪੜਦਾ ਹੁੰਦਾ ਹੀ, ਇਹੋ ਖੰਜਰ ਕਾਤਲ ਦੇ ਉਂਗਲ 'ਤੇ ਨਹੀਂ ਭੇਣੀ ਦੇ ਕਲੇ 'ਤੇ ਪਿਆ ਫਿਰਦਾ ਹੈ। ਹਾਏ ਨਹੀਂ ਵੀ ਕੀਤੀ ਨਾ ਥੱਕਾ ਬੈਠਾ ਨਾ, ਹੈਂ ਹੁਣ ਅਗਲਾ ਲਾਸ ਯਾ ਅਲੀ ਦੀ ਕਸਮ ਹੈ, ਮੈਂ 14 ਦਾ ਜਵਾਰ ਹਾਂ, ਮੈਂ ਕੋ ਪੱਤਾ ਹੈ, ਮੈਂ ਤੋ ਕੋ ਦੱਸ ਨਹੀਂ ਸਕਦਾ, ਮੈਂ ਅੱਖੀ ਨਾਲ ਪੜ੍ਹੀ ਹੈ, ਮੇਰੀ ਜ਼ਰੂਰਤ ਨਹੀਂ, ਮੈਂ ਕੋ ਮਾਫ਼ ਕਰ ਛੋੜਾ ਹੈ।
ਮੈਂ ਦਸਾ ਨਹੀਂ ਸਕਦਾ ਸ਼ਿਮ ਰਹਿਮਤ ਦੀ ਤਲਾਹ ਕਿਵੇਂ ਦਿੱਤੀ ਹੈ, ਜਾਂ ਮੈਨੂੰ ਡਿੱਠਾ ਮੈਂ ਇਸ਼ਾਰਾ ਕਰਦਾ, ਮੇਰੀ ਜ਼ਬਾਨ ਕੋ ਜ਼ਰੂਰਤ ਨਹੀਂ, ਮੈਂ ਨਹੀਂ ਦੱਸ ਸਕਦਾ ਸ਼ਿਮ ਰਹਿਮਤ ਦੀ ਤਲਾਹ ਕਿਵੇਂ ਦਿੱਤੀ, ਜਾਂ ਮੈਨੂੰ ਡਿੱਠਾ ਉਹਦੀ ਵਿਵਸਥਾ ਨਿਕਲ ਵੈਸੀ, ਇਹੋ ਕੋਈ ਦੱਸਦਾ ਸ਼ਿਮ ਰਹਿਮਤ ਦੀ ਤਲਾਹ ਦਿੱਤੀ ਹੈ, ਹੁਸੈਨ ਸੱਜੇ ਹੱਥ ਦੀ ਟੇਕ ਬਣ ਗਈ, ਇਨ ਸ਼ਬੀਰ ਸਮਿਲ ਬੈਠੇ ਵਤ ਦੁੱਖ ਆਵੇ ਨਾ ਤੇ ਸਜਣ ਯਾਦ ਆ ਦਿਲ ਉਹਨਾਂ ਹੀ ਡਿੱਠਾ ਜਿਨ ਪੁੱਤਰ ਬੇਰਾ ਬਤਰੀ ਜੇ ਸੁੱਤ ਬੈਨ ਹੱਕਲ ਮਾਰ ਕਦੇ ਉਹ ਮੈਂ ਅੱਬਾਸ ਉਹ ਮੇਰਾ ਕਾਸਿਮ ਉਹ ਮੇਰੇ ਓਨ ਮੁਹੰਮਦ ਸਾਰੇ ਟੁਰ ਗਏ ਹੋ, ਸ਼ਿਮਰ ਮੈਂ ਕੋ ਮਰੇਂਦਾ ਪਏ ਮੈਂ ਕੋ ਛੁੜਾਇਆ ਕਹੇ ਨਹੀਂ, ਹੋਵੇ ਅਦਾਦਾਰ ਤੇ ਮਾਤਮ ਨਖਰੇ ਹੋ ਨਹੀਂ ਸਕਦਾ, ਜਦੋਂ ਹੁਸੈਨ ਸਦੇ ਨਾ ਜਿੱਥਾ ਜਿੱਥਾ ਲਾਸ਼ਾਂ ਨੂੰ ਥਾਈ ਤੜਫਣ ਲੱਗ ਗਈ ਹੈ, ਹਰ ਲਾਸ਼ ਮਿੱਟੀ ਤੋਂ ਚਵੀਏ ਝੜੀਏ, ਇੱਕ ਲਾਸ਼ ਹੈ ਜਿਹੜੀ ਮਣ ਦਰਿਆ ਤੋਂ ਬਗੈਰ ਬਾਦੂਆਂ ਦੇ ਕਈ ਦਫ਼ਾ ਚਵੀਏ ਤੇ ਝੜੀਏ, ਜਾਂਦੀ ਹਰ ਕੱਪੀ ਰੱਗ ਚਵਾ ਦਈਏ, ਤੁਸ ਭੇਣ ਬਿਰਾਵਾਂ ਦੀ ਚੁੱਪ ਖਾ ਗਈ ਹੈ, ਕਹਿੰਦੀ ਜੁਰਤ ਹੋਈ ਜਿਹੜਾ ਮੈਂ ਅੱਬਾਸ ਦੇ ਜੀ ਨੇ ਤੈਨੂੰ ਤੱਤੀ ਅੱਖ ਦੇਖਿਆ, ਸ਼ਰਮਾ ਕੇ ਨਾ ਉਹਨੂੰ ਨਾ ਕਰ ਸ਼ਰਮਾ ਕੇ, ਅਮੀਰ ਹੈ ਉਹ ਬੰਦਾ ਜਿਹੜਾ ਹੁਸੈਨ ਦੀ ਮਜਲਿਸ ਵਿੱਚ ਨਹੀਂ ਰੋਂਦਾ, ਬਿਸਮਿਲਾ ਕਰਾ ਬਿਸਮਿਲਾ ਜ਼ਿੰਦਗੀ ਦਰਾਜ਼ ਹੋਵੇ, ਬਿਸਮਿਲਾ ਕਰਾ, ਇਮਾਮ ਫਰਮਾਏ ਮਾਰਨਾ ਹੈ ਬੇਖੌਫ ਥੀ ਕਿ ਮਾਰ ਮੇਰਾ ਕੋਈ ਨਹੀਂ ਰੀਹਾ, ਚੰਦ ਗੱਲਾਂ ਹੀ ਨਹੀਂ ਪਸੰਦ ਆਵਨੀ ਮੰਨ ਲੈ, ਵਰਨਾ ਤੇਰੀ ਆਪਣੀ ਮਰਦੀ ਆ, ਦੱਸ ਹੁਸੈਨ ਗਰੀਬ ਆ ਤਾਂ ਨਮਾਜ਼ ਪੜ੍ਹਨ ਦੇ ਹਾਏ ਕਰ ਛੜ, ਆਦਾ ਹੁਸੈਨ ਫੈਦਰ ਇਹਨੇ ਵੀ ਬੇਸ਼ੱਕ ਪੜ੍ਹ ਲੈ, ਦੂਈ ਗੱਲ ਗਰੀਬ ਆ ਤਾਂ ਸੂਰਜ ਗਰੂਬ ਹੋਵਣ ਡੇ, ਕਿਆ ਬਾਤ ਹੈ ਛੋਟੇ ਬੱਚੇ ਹੀ ਰੋਂਦੇ ਬੈਠੇ, ਸੂਰਜ ਗਰੂਬ ਹੋਵਣ ਡੇ, ਆਦੇ ਹੁਸੈਨ ਸਮਝ ਨਹੀਂ ਆਉਂਦੀ ਕੁਸਤ ਜਿਵੇਂ ਕਿਉਂ ਵੰਜਣੇ ਦੀ ਕਿਉਂ ਲਹਿਣਾ, ਗਰੀਬ ਆ ਤਾਂ ਗੱਲ ਤੇਰੀ ਸਮਝ 'ਚ ਨਹੀਂ ਆਉਣੀ, ਤੈਨੂੰ ਨਹੀਂ ਪਤਾ ਮੇਰੀਆਂ ਤਰਾਏ ਭੇਣਾਂ ਬੂਹੇ 'ਤੇ ਆਈਆਂ ਖੜੀਆਂ, ਮੱਤਾਂ ਮੈਂ ਕੁਮਰੀਂਦਾ ਦੇਖੇ ਤੇ ਮੇਰੀਆਂ ਭੇਣਾਂ ਬਹਿਰ ਲੱਗਿਆ ਆਵੇ, ਹਵਾ ਨੇ ਬਿਰਾ ਦੀ ਗੱਲ ਭੇਣ ਦੇ ਕੰਨਾਂ 'ਤੇ ਪਹੁੰਚਾਈ ਹੈ, ਦਈ ਦੀ ਕਣ ਤੂੰ ਮੱਥਾ ਜਾ ਕੇ ਆਦੀ ਕਾਤਲ ਦੀਆਂ ਮਿੰਨਤਾਂ ਨਾ ਕਰ, ਜਿਵੇਂ ਕਹਿੰਦੇ ਨਹੀਂ ਕੁਛ ਸਮਝ ਮੈਂ ਬਹਿਰ ਨਾ ਆਉਂਦੀ, ਕਿਆ ਜੀ ਬਿਸਮਿਲਾ ਹੱਥ ਨਹੀਂ ਲੱਖ ਦਵਾ ਸਾਂ ਲੱਖ ਦਵਾ ਸਾਂ, ਮੈਂ ਤਾਂ ਤੁਹਾਨੂੰ ਨੌਕਰ ਆਵਾਏ ਜੀ ਬਿਸਮਿਲਾ ਕਰਾ, ਹੁਸੈਨ ਭੇਣਾਂ ਦੇ ਹੱਥਾਂ ਦੀ ਭੇਜੀ ਮਿੱਟੀ ਦੇ ਨਾਲ, ਗਰੀਬ ਤਈਮ ਕੀਤਾ ਜ਼ਿੰਦਗੀ ਦਰਾਜ਼ ਹੋਈ, ਅਕੀਲ ਜਿਵੇਂ ਸ਼ਬੀਰ ਪਹਿਲੀ ਰੱਖਾ ਦਾ ਰੂਜਾ ਸਜਦਾ ਦਿੱਤਾ ਹੈ, ਬੱਚੜੇ ਮਰਨ ਸ਼ਿਮਰ ਦੇ ਈ ਪਹਿਲੀ ਜ਼ਰਾ ਉੱਥਾ ਮਾਰੀਏ ਜਿੱਥਾ ਮਾਂ ਚੁੰਮਨੇ ਚੁੰਮਨੇ ਰੱਜਦੀ ਨਾਈ, ਹਾਏ ਕਰ ਛੜ ਕਰ ਬਿਸਮਿਲਾ ਕਰ ਬਿਸਮਿਲਾ, ਪਹਿਲੀ ਤਰਫ ਚੱਲੀਏ ਹੁਸੈਨ ਆਪਣੇ ਅੱਲਾ ਕੋ ਯਾਦ ਕੀਤਾ ਹੈ, ਆਂਦੇ ਮਾਲਕ ਤੇਰੀ ਤੌਹੀਦ ਬੱਚੇ ਮੇਰੇ ਭੈਣਾਂ ਦੀ ਨਿਭਵੈਸੀ, ਹੁਣ ਮਾਤਮ ਕਰ ਛੜੇ ਹੁਣ ਮਾਤਮ ਕਰ ਛੜੇ ਜੀ ਬਿਸਮਿਲਾ ਕਰਾਂ, ਦੂਜੀ ਤਰਫ ਚੱਲੀਏ ਨਾਨੇ ਮੁਹੰਮਦ ਕੋ ਯਾਦ ਕੀਤਾ ਆਦੇ ਨਾਨਾ ਅੱਜ ਤੋਂ ਬਾਅਦ ਤੇਰੀ ਉਮਦਾ ਚਿੱਠੀਆਂ ਮੇਰੇ ਭੇੜੀ ਉਜੜ ਗਈਆਂ, ਜੀ ਬਿਸਮਿਲਾ ਬਿਸਮਿਲਾ ਜੀ ਜੀ ਬਿਸਮਿਲਾ, ਤ੍ਰੀਜੀ ਤਰਫ ਚੱਲੀਏ ਜ਼ਿੰਦਗੀ ਦਰਾਜ਼ ਹੋਈ ਬਾਬੇ ਅਲੀ ਕੋ ਯਾਦ ਕੀਤਾ ਆਦਾ ਕਾਇਨਾਤ ਦਾ ਬਹਾਦਰ ਅਲੀ, ਖੈਬਰ ਦੀ ਫਤਿਹ ਸੌਖੀ ਆ ਭੇਣੀ ਦੇ ਸਾਹਮਣੇ ਕੁਸਣਾ ਸੌਖਾ, ਚੌਥੀ ਤਰਫ ਚੱਲੀਏ ਫਿਰਾ ਹਸਨ ਕੋ ਯਾਦ ਕੀਤਾ ਥਕਾਦਾ ਹੈ ਬਸ਼ਰੀਅਤ ਹੈ ਜਨਾ ਜ਼ਿੰਦਗੀ ਚ ਵਧਾ ਦੁੱਖ ਆਵੇ, ਸ਼ਾਹ ਸ਼ਮਾ ਸਲਿਓ ਸਾਰੇ ਰਿਸ਼ਤੇ ਭੁੱਲਵੇ ਨੇ ਬਸਮੂਹ ਨਿਕਲਦਾ ਹਾਏ ਅੰਮਾ, ਜਨਾ ਪੰਜਵੀਂ ਤਰਫ ਚੱਲੀਏ ਹੁਸੈਨ ਸਦੇ ਅੰਮਾ ਪਾਸ ਲੜਵਾ ਦੇ ਹੁਸੈਨ, ਮਾਂ ਕਿਤਵੀ ਰਾਤ ਆਈ ਵਧੀ ਆਈ ਮੈਂ ਤੇਰੀ ਕੁੱਸਣ ਵਾਲੀ ਜਾਤ ਵਾਲਾ ਨਾਲ ਬੁਹਾਰੀਆਂ ਦੇਦੀ ਰਹੀਆ, ਤੇਰੀ ਮਰਦੀ ਬਾਈ ਤੇਰੀ ਮਰਦੀ ਬਾਈ ਜੀ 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 ਬਿਸਮਿਲਾ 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 ਜੀ ਬਿਸਮਿਲਾ, ਜ਼ਰਬਾਂ ਚੱਲਦੀਆਂ ਆਈਂ ਮਜਲਿਸ ਤੇ ਪੂਰੀ ਹੋ ਗਈ ਤੁਹਾਡਾ ਹੱਕ ਮੰਨ ਜੀ ਬਿਸਮਿਲਾ, ਜ਼ਰਬਾਂ ਚੱਲਦੀਆਂ ਆਈਆਂ ਹੁਸੈਨ ਸਜਣ ਸੰਭਲੈਂਦਾ ਹੈ, ਯਾ ਅਲੀ ਦਾ ਵਾਸਤੇ ਮੈਂ ਖੁਮਾਬ ਕਰੇ ਵਤ ਪਿਆ ਦਾ, ਜ਼ਰਬਾਂ ਚੱਲਦੀਆਂ ਆਈਆਂ ਮਲੰਗ ਜਿਵੇਂ ਹੁਸੈਨ ਸਜਣ ਸੰਭਲੈਂਦਾ ਹੈ, ਮੈਂ ਕੁ ਦਰਬਾਰ ਵਾਲੇ ਦੀ ਕਸਮ ਹੈ ਮਾਫ ਕਰਾਈ ਯਾਰਾ ਧਰਮਾਂ ਦੇ ਬਾਅਦ ਕਾਤਲ ਥੱਕ ਪਏ, ਹਾਏ ਕਰ ਛੜ ਹਾਏ ਕਰ ਛੜ ਕਾਤਲ ਥੱਕ ਪਏ ਹੁਸੈਨ ਉਫ ਨਹੀਂ ਕੀਤੀ ਜੀ ਬਿਸਮਿਲਾ ਬਿਸਮਿਲਾ ਬਿਸਮਿਲਾ, ਇਹ ਆਦਮ ਹੈ ਹੁਸੈਨ ਦੇ ਕਰੀਬ ਖਲੋ ਕੇ ਸਾਈ ਖੜਾ ਕਰਦਾ ਮਦ ਮੈਂ ਡਿੱਠਾ ਹੁਸੈਨ ਨੇ ਲਬਨ ਚੁੰਮਸ ਹੈ ਆਦਮ ਹੈ ਸੋਚ ਹੈ ਮੈਂ ਕੁ ਮਰੇਂਦਾ ਪਿਆ ਹੁਸੈਨ ਮੈਂ ਕੁ ਬਾ ਦੁਆ ਪਿਆ ਕਰੇਂਦਾ ਸੀ ਆਦਮ ਹੈ ਸ਼ਬੀਰ ਦੇ ਮੂੰਹ ਦੇ ਨਾਲ ਖਲਵੇ ਲੈ ਖਿਲਾਫਤ ਦਾ ਕੋਤਰਾ ਦਾ ਅਕਲ ਮਾਰ ਖਾਦਾ ਅੱਬਾ ਅੱਬਾਸ ਮਲਵੀ ਰੁਣ ਤੇਰੀਆਂ ਭੇੜਾਂ ਦੇ ਬੁਰਕਾ ਦਾ ਖੁਦਾ ਫੇਦੇ ਸਾਰੇ ਟੁਰ ਗਏ ਮੇਰੇ
ਜੀ ਕੁਰਲਾਣਾ ਕਰ, ਕੁਰਲਾਣਾ ਕਰ, ਗੁਨਾਹ ਕਬੀਰਾ ਸਾਫ ਹੁੰਦੇ ਨਹੀਂ। ਬੰਦ ਇੱਕੋ ਹੈ, ਇੱਕੋ ਬੰਦ ਪੜਦਾ ਸਿਰਫ ਹਾਫਿਜ਼ ਮੁਹੰਮਦ ਅਲੀ ਖਾਨ ਹੈ, ਬਾਅਦ ਤਕਰੀਬਨ ਦਾਖਲਾ ਪੜਿਆ ਸੁਣਾਵਾਂ ਜੇ ਤੱਕੂ ਆਪਣੇ ਕੱਛੀ ਦੇ ਰੰਗ ਦੇ ਵਿੱਚ। ਬਿਸਮਿਲਾ ਕਰਾਂ ਸ਼ਿਮਲਾ ਦਾ ਮੈਂ ਤੇਰਵੀਂ ਦਿਲ ਮਾਰੀਏ, ਉਸ ਬਿਸਮਿਲਾ ਕਰਾਂ ਹੁਸੈਨ ਦਾ ਸਰ ਤਨ ਤੂੰ ਜੁਦਾ ਕੀਤਾ, ਜਿਹੜੇ ਸੈਦ ਬੈਠੇ ਹੋ ਮਜਲੇ ਸਲਿਆਂ ਦਾ ਵਾਸਤਾ ਵੇ, ਮੈਂ ਕੁਮਾਫ ਕਰਾਇਆ ਬੜੀ ਬੇਅਦਬੀ ਦੇ ਨਾਲ, ਸ਼ਫੀਰ ਗੁੱਛਾ ਹੋ ਕੇ ਡਲਦਾ ਆਉਂਦਾ, ਮਾਫ ਕਰਾਇਆ ਉੱਥੋਂ ਨੱਪੀ ਆਉਂਦਾ ਜਿੱਥੇ ਮਾਂ ਕੰਘੀਆਂ ਹੌਲੇ ਦੇਂਦੀ ਹੋਈ। ਅਜੇ ਮਾਤਮ ਨਹੀਂ ਵੀ ਕੀਤਾ, ਤੇਰੀ ਮਰਜ਼ੀ, ਤੇਰੀ ਮਰਜ਼ੀ ਜੀ। ਬਿਸਮਿਲਾ ਜੀ, ਬਿਸਮਿਲਾ। ਆਲੀਆ ਸੈਣ ਫਿਰ ਆ ਕੁਝ ਨਿੱਠਾ, ਫਿਰਦਾ ਨਹੀਂ ਕਰ ਸਕੀ, ਫਿਰ ਆ ਦੇ ਖਾ ਥੱਲ ਨਿੱਠਾ, ਦੇਖ ਆਦੀ ਹੈ ਤੈ ਕੂਹਣ ਤਾਂ